हाँ जी मैम, तुसीं अज इत्थे सलेम शाह राहत कैंप दे विच पहुंचे हो, किस तरह के हालात ने इत्थे? ਅੱਜ ਅਸੀਂ ਇੱਥੇ ਸਲੀਮ ਸ਼ਾਹ ਰਾਹਤ ਕੈਂਪ ਪਹੁੰਚੇ ਹਾਂ ਤੇ ਬੱਚਿਆਂ ਦੇ ਕਲੋਥਸ ਲੈ ਕੇ ਆਏ ਆ ਇੱਥੇ। ਤੇ ਵੈਸੇ ਤਾਂ ਕਾਫੀ ਜਿੰਨੀ ਫੈਸਿਲਿਟੀ ਚਾਹੀਦੀ ਹੈ ਉਹ ਸਾਰਿਆਂ ਨੂੰ ਮਿਲ ਰਹੀ ਹੈ ਤੇ ਅਸੀਂ ਸਾਰਿਆਂ ਨੂੰ ਬਸ ਇਹ ਅਪੀਲ ਕਰਦੇ ਹਾਂ ਕਿ ਜਿੰਨਾ ਕੰਟਰੀਬਿਊਸ਼ਨ ਹੋ ਸਕੇ ਸਾਰੇ ਦੇਣ ਇੱਥੇ ਆ ਕੇ। ਤੇ ਬੱਚੇ ਬਹੁਤ ਖੁਸ਼ ਨੇ ਅੱਜ। हाँ जी मैडम, इत्थे प्रशासन का की रोल है? प्रशासन किस तरह का इत्थे साथ दे रहा लोगों का? ਹਾਂਜੀ, ਪ੍ਰਸ਼ਾਸਨ ਪੂਰਾ ਸਾਥ ਦੇ ਰਿਹਾ ਇਹਨਾਂ ਦਾ। ਜਿੰਨਾ ਵੀ ਇਹਨਾਂ ਨੂੰ ਸਮਾਨ ਚਾਹੀਦਾ, ਜਿਹੜੇ ਵੀ ਇਹਨਾਂ ਦੀ ਰਿਕੁਆਇਰਮੈਂਟਸ ਹੈ ਪੂਰੀ ਹੋ ਰਹੀਆਂ ਨੇ। ਤੇ ਮੈਂ ਉਹਨਾਂ ਦਾ ਵੀ ਧੰਨਵਾਦ ਕਰਾਂਗੀ ਕਿ ਉਹਨਾਂ ਨੇ ਹਰ ਇੱਕ ਚੀਜ਼ ਜੋ ਜ਼ਰੂਰਤ ਹੈ ਹਰ ਕੈਂਪਸ 'ਚ 5-6 ਕੈਂਪਸ ਲੱਗ ਰਹੇ ਨੇ ਤੇ ਹਰ ਕੈਂਪ 'ਚ ਸਾਰੀ ਜ਼ਰੂਰਤਾਂ ਉੱਥੇ ਪਹੁੰਚੀਆਂ ਨੇ। ਅੱਜ ਅਸੀਂ ਸਲੇਮ ਸ਼ਾਹ ਪਿੰਡ ਰਾਹਤ ਕੈਂਪ 'ਚ ਪਹੁੰਚੇ ਹਾਂ, ਜਿੱਥੇ ਕਾਫੀ ਲੋਕ ਇਹ ਉਮੀਦ ਕਰ ਰਹੇ ਸੀ ਕਿ ਇੱਥੇ ਪ੍ਰਸ਼ਾਸਨ ਸਾਡੀ ਸਾਰ ਰਹੇਗਾ। ਉਹਦੇ ਤਹਿਤ ਹੀ ਅੱਜ MLA ਸਾਹਿਬ, ਉਹਨਾਂ ਦੇ ਵਾਈਫ ਖੁਸ਼ਬੂ ਜੀ ਤੇ ਸਾਰਾ ਪਰਿਵਾਰ ਇੱਥੇ ਆਇਆ। ਲੋੜਵੰਦਾਂ ਵਾਸਤੇ ਕੱਪੜੇ ਲੈ ਕੇ ਆਏ ਆ। ਜਿੰਨੇ ਵੀ ਛੋਟੇ ਬੱਚੇ ਆ, ਕੱਪੜਿਆਂ ਦੀ ਲੋੜ ਸੀ ਤੇ ਨਵੇਂ ਉਹਨਾਂ ਨੂੰ ਕੱਪੜੇ ਵੰਡੇ ਜਾ ਰਹੇ ਆ। ਜੋ ਵੀ ਹੋਰ ਸਾਜੋ ਸਮਾਨ, ਫਰੂਟ ਵਗੈਰਾ, ਪਾਣੀ ਵਗੈਰਾ ਉਹਨਾਂ ਨੂੰ ਵੰਡਿਆ ਜਾ ਰਿਹਾ ਤੇ ਲੋਕ ਇੱਥੋਂ ਦੇ ਸਾਰੇ ਬਹੁਤ ਵਧੀਆ ਖੁਸ਼ ਨੇ ਤੇ ਆਪਣੀ ਸਰਕਾਰ ਨਾਲ ਚੱਲ ਰਹੇ।